ਕੱਲ ਜੀ ਕਿੱਦਾਂ ਮੇਰੇ ਭਰਾ ਸਾਰੇ ਠੀਕ ਠਾਕ ਹੋਵੋਗੇ। ਅਤੇ ਅੱਜ ਦੀ ਵੀਡੀਓ ਆਪਣੀ ਹੈ ਕਿ ਡਰਾਈਵਿੰਗ ਲਾਇਸੈਂਸ 'ਤੇ, ਕਿ ਤੁਸੀਂ ਇੰਡੀਆ ਦਾ ਡਰਾਈਵਿੰਗ ਲਾਇਸੈਂਸ ਇੱਥੇ ਪੁਰਤਗਾਲ ਦੇ ਵਿੱਚ ਕਿੱਦਾਂ ਚੇਂਜ ਕਰਵਾ ਸਕਦੇ ਹੋ। ਅਤੇ ਚਲੋ ਜੀ ਵੀਡੀਓ ਨੂੰ ਕਰਦੇ ਹਾਂ ਸ਼ੁਰੂ। ਅਤੇ ਸਭ ਤੋਂ ਪਹਿਲਾਂ ਸਾਡਾ ਚੈਨਲ ਕਰ ਦਿਉ ਸਬਸਕ੍ਰਾਈਬ ਅਤੇ ਲਾਈਕ ਅਤੇ ਸ਼ੇਅਰ। ਅਤੇ ਚਲੋ ਜੀ ਕਰਦੇ ਹਾਂ ਵੀਡੀਓ ਨੂੰ ਸ਼ੁਰੂ। ਅਤੇ ਸਭ ਤੋਂ ਪਹਿਲਾਂ ਮੇਰੇ ਵੀਰ ਜਿਹੜੇ ਅਤੇ ਇੰਡੀਆ ਤੋਂ ਆਉਣਾ ਚਾਹੁੰਦੇ ਆ ਪੁਰਤਗਾਲ ਦੇ ਵਿੱਚ, ਅਤੇ ਉਹ ਕੀ ਕਰਨ, ਉਹ ਆਪਣਾ ਜਿਹੜਾ ਕਿ ਆਪਣਾ ਆਪਣਾ ਜਿਹੜਾ ਡਰਾਈਵਿੰਗ ਲਾਇਸੈਂਸ ਹੈ ਉਹ ਜ਼ਰੂਰ ਬਣਵਾ ਲੈਣ, ਕਿਉਂਕਿ ਜਿਹੜਾ ਜੇ ਤੁਸੀਂ ਇੱਥੇ ਆ ਕੇ ਆਪਣਾ ਡਰਾਈਵਿੰਗ ਲਾਇਸੈਂਸ ਚੇਂਜ ਕਰਾਉਣਾ, 1 ਸਾਲ ਪੁਰਾਣਾ ਸਾਨੂੰ ਡਰਾਈਵਿੰਗ ਲਾਇਸੈਂਸ ਚਾਹੀਦਾ ਆ। ਕਿ 1 ਸਾਲ ਕਿ ਜਿੱਦਾਂ ਕਿ ਤੁਸੀਂ ਉੱਥੇ ਜਿੱਦਾਂ ਇੰਡੀਆ ਕਿ ਤੁਹਾਡਾ ਪੁਰਾਣਾ ਹੋ ਚੁੱਕਿਆ ਹੋਵੇ, ਅਤੇ ਉਹ ਹੈ ਕਿ ਉਹਦੇ ਕਰਕੇ ਫਿਰ ਜੇ ਤੁਸੀਂ ਇੱਥੇ ਆਉਂਦੇ ਹੋ ਤਾਂ ਤੁਹਾਨੂੰ ਇਹ ਹੈ ਕਿ ਤੁਹਾਨੂੰ ਟੈਸਟ ਨਹੀਂ ਦੇਣਾ ਪੈਣਾ ਵੈ, ਅਤੇ ਜਿੱਦਾਂ ਕਿ ਸਕੂਲ ਨਹੀਂ ਕਰਨਾ ਪੈਣਾ, ਡਰਾਈਵਿੰਗ ਸਕੂਲ ਨਹੀਂ ਕਰਨਾ ਪੈਣਾ। ਉਹਦੇ ਕਰਕੇ ਇਹ ਹੈ ਕਿ ਤੁਸੀਂ ਆਪਣਾ ਇੱਕ ਕਿ ਜਿੰਨੀ ਵੀ ਜਲਦੀ ਹੋ ਸਕਦਾ ਆਪਣਾ ਡਰਾਈਵਿੰਗ ਲਾਇਸੈਂਸ ਬਣਾਓ। ਅਤੇ ਜਿੱਦਾਂ ਕਿ ਇਹ ਹੈ ਕਿ ਜਦੋਂ ਤੁਸੀਂ ਇੱਥੇ ਪੱਕੇ ਹੋ ਜਾਂਦੇ ਹੋ, TRC ਤੁਹਾਨੂੰ ਕਾਰਡ ਮਿਲ ਜਾਂਦਾ ਹੈ, ਰੈਜੈਂਸੀ ਕਾਰਡ, ਅਤੇ ਉਹ ਤੋਂ ਬਾਅਦ ਤੁਹਾਡਾ ਇਹ ਹੈ ਕਿ ਜਿਹੜਾ ਕਿ ਡਰਾਈਵਿੰਗ ਲਾਇਸੈਂਸ ਚੇਂਜ ਹੋ ਜਾਣਾ ਮੈਂ, ਉਹ ਸਿਰਫ ਤੁਹਾਨੂੰ 2 ਕੁ ਡਾਕੂਮੈਂਟ ਲੱਗਣੇ ਆ, ਜਿੱਦਾਂ ਕਿ ਆਪਣੀ ਇੱਕ NOC ਲੱਗਣੀ ਹੈ ਇੰਡੀਆ ਦੀ, ਉਹ ਇੱਥੇ ਆ ਕੇ ਕਿ ਤੁਹਾਡੀ ਪੁਰਤਗਾਲੀ ਦੇ ਵਿੱਚ ਟ੍ਰਾਂਸਲੇਸ਼ਨ ਹੋ ਜਾਣੀ ਹੈ, ਅਤੇ ਦੂਜੀ ਸਾਡਾ ਲੱਗਣਾ ਵੈ ਮੈਡੀਕਲ ਇੱਕ ਲੱਗਦਾ ਵੈ, ਅਤੇ 1-2 ਡਾਕੂਮੈਂਟ ਹੋਰ ਆ ਉਹ ਲੱਗ ਕੇ, ਅਤੇ ਤੁਸੀਂ ਆਪਣਾ ਬਹੁਤ ਈਜ਼ੀਲੀ ਜਿਹੜਾ ਕਿ ਆਪਣਾ ਇੱਥੇ ਚੇਂਜ ਕਰਾ ਸਕਦੇ। ਪਹਿਲਾਂ ਇਹ ਹੁੰਦਾ ਸੀਗਾ ਕਿ ਜਿੱਦਾਂ ਜੇ ਤੁਸੀਂ ਪੱਕੇ ਹੋ ਗਏ ਹੋ ਤਾਂ ਤੁਹਾਡਾ ਤੁਹਾਨੂੰ 3 ਮਹੀਨਿਆਂ ਦੇ ਵਿੱਚ ਜਿਹੜਾ ਆਪਣਾ ਡਰਾਈਵਿੰਗ ਲਾਇਸੈਂਸ ਚੇਂਜ ਕਰਵਾਉਣਾ ਪੈਂਦਾ ਸੀਗਾ, ਪਰ ਹੁਣ ਉਹ ਨਹੀਂ ਹੈਗਾ। ਹੁਣ ਤੁਸੀਂ ਜਦੋਂ ਮਰਜ਼ੀ ਆਪਣਾ ਡਰਾਈਵਿੰਗ ਲਾਇਸੈਂਸ ਚੇਂਜ ਕਰਵਾ ਸਕਦੇ ਹੋ, ਅਤੇ ਇਹ ਆ ਕਿ ਬਸ ਤੁਹਾਡੇ ਕੋਲ ਰੈਜੈਂਸੀ ਕਾਰਡ ਹੋਣਾ ਜ਼ਰੂਰੀ ਆ। ਅਤੇ ਹੁਣ ਤਾਂ ਅੱਜ ਕੱਲ੍ਹ ਤਾਂ ਔਨਲਾਈਨ ਹੀ ਹੁੰਦਾ ਪਿਆ ਵੈ, ਔਨਲਾਈਨ ਇੰਨਾ ਕੁ ਸੌਖਾ ਹੁੰਦਾ ਪਿਆ ਵੈ ਕਿ ਪਹਿਲਾਂ ਜਦੋਂ ਉਹਨਾਂ ਨੂੰ IMT 'ਤੇ ਆਪਣੀ ਉਹਨਾਂ ਨੂੰ ਮੇਲ ਕਰ ਦੇਣੀ ਹੈ, ਆਪਣੇ ਡਾਕੂਮੈਂਟ ਸੈਂਡ ਕਰਕੇ, ਉਹਨਾਂ ਨੇ ਆਪਣਾ ਵੈਬਸਾਈਟ ਬਣਾਈ ਹੋਈ ਹੈ, ਅਤੇ ਉਹਦੇ ਉੱਤੇ ਆਪਾਂ ਜਦੋਂ ਸੈਂਡ ਕਰ ਦੇਣੇ ਆ, ਤਾਂ ਉਹਨਾਂ ਦੀ ਮੰਨ ਲਓ ਕਿ ਸਾਨੂੰ 15 ਜਾਂ 10-15 ਦਿਨ ਦੇ ਵਿੱਚ ਮੇਲ ਆਉਣੀ ਹੈ। ਪਹਿਲਾਂ ਮੇਲ ਆਉਣੀ ਸਾਨੂੰ ਕਿ ਹਾਂ ਵੀ ਤੁਹਾਡੇ ਡਾਕੂਮੈਂਟ ਕਨਫਰਮ ਹੋ ਗਏ ਆ, ਦੂਸਰੀ ਮੇਲ ਸਾਨੂੰ ਇਹ ਆਉਣੀ ਹੈ ਕਿ ਤੁਸੀਂ ਇੱਥੇ ਇੱਥੇ ਇੰਨੇ ਇੰਨੀ ਫੀਸ ਤਾਰ ਦਿਓ, ਕਿ ਜਿੱਦਾਂ ਕਿ ਆਪਣੀ ਫੀਸ ਲੱਗਦੀ ਹੈ ਜਦੋਂ ਲਾਇਸੈਂਸ ਚੇਂਜ ਕਰਵਾਉਣਾ ਨਾ, ਉਹਦੀ ਜਿੱਦਾਂ ਕਿ €30 ਲੱਗਦੀ ਹੈ, ਅਤੇ ਉਹ ਆਪਣੀ ਤਾਰ ਦਿਓ। ਉਸ ਤੋਂ ਬਾਅਦ ਤੁਹਾਨੂੰ ਤਾਂ ਤੁਸੀਂ ਜਦੋਂ ਕਰਤੀ ਮੇਲ ਕਿ ਹਾਂ ਵੀ ਆਪਾਂ ਤਾਰਤੇ, ਉਹਨਾਂ ਨੂੰ ਪਤਾ ਲੱਗ ਜਾਣਾ, ਫਿਰ ਉਸ ਤੋਂ ਬਾਅਦ ਉਹਨਾਂ ਦੀ ਫੇਰ ਮੇਲ ਤੁਹਾਨੂੰ ਇੱਕ ਆਉਣੀ ਹੈ ਕਿ ਫਿੰਗਰ, ਉਸ ਤੋਂ ਬਾਅਦ ਆਉਣੀ ਤੁਹਾਡੀ ਫਿੰਗਰ 'ਤੇ ਆਪਣਾ ਜਿਹੜਾ ਲਾਇਸੈਂਸ ਓਰੀਜਨਲ ਇੰਡੀਆ ਦਾ ਹੁੰਦਾ ਉਹ ਜਮ੍ਹਾਂ ਹੁੰਦਾ ਵੈ, ਅਤੇ ਉਹ ਕਿੱਥੇ ਕਰਵਾਉਣਾ ਤੁਸੀਂ ਜਾ ਕੇ, ਅਤੇ ਉਹ ਉਹਨਾਂ ਨੇ ਮੇਲ ਕਿਤੇ ਵੀ ਦੇ ਸਕਦੇ ਆ ਨਾ, ਜਿੰਨੀਆਂ ਵੀ ਆਪਣੇ ਹੈਗੇ ਆ ਇੱਥੇ ਔਫਿਸ ਜਿਹੜੇ ਕਿ ਲਾਇਸੈਂਸ ਵਾਲੇ, ਅਤੇ ਉਹਨਾਂ ਨੇ ਤੁਹਾਨੂੰ ਦੇ ਦੇਣੀ ਹੈ, ਅਤੇ ਉੱਥੇ ਜਾ ਕੇ ਅਤੇ ਤੁਸੀਂ ਆਪਣਾ ਉਹਨਾਂ ਨੇ ਜਿਹੜਾ ਕਿ ਤੁਹਾਡਾ ਓਰੀਜਨਲ ਜਿਹੜਾ ਵੈ ਇੰਡੀਆ ਦਾ ਲਾਇਸੈਂਸ ਉਹ ਰੱਖ ਲੈਣਾ ਆ, ਕਿਉਂਕਿ ਉਹ ਜਮ੍ਹਾਂ ਹੋ ਜਾਂਦਾ ਵੈ। ਜਿਹੜਾ ਆਪਣਾ ਇੱਥੇ ਦਾ ਪੁਰਤਗਾਲ ਦਾ ਜਿਹੜਾ ਕਿ ਆਪਣਾ ਡਰਾਈਵਿੰਗ ਲਾਇਸੈਂਸ ਬਣਦਾ ਆ, ਉਹਦੇ ਪਿੱਛੇ ਇੰਡੀਆ ਦਾ ਵੀ ਜਿਹੜਾ ਨੰਬਰ ਹੁੰਦਾ ਆ, ਇੰਡੀਆ ਦੇ ਲਾਇਸੈਂਸ ਦਾ ਉਹ ਵੀ ਹੁੰਦਾ ਆ, ਅਤੇ ਆਪਣਾ ਪੁਰਤਗਾਲ ਦਾ ਵੀ ਹੁੰਦਾ ਵੈ। ਅਤੇ ਇੱਕ ਗੱਲ ਹੋਰ ਯਾਦ ਰੱਖਣੀ, ਜਦੋਂ ਤੁਸੀਂ ਚੇਂਜ ਕਰਵਾਉਣਾ ਨਾ ਆਪਣੇ ਕਿ ਆਪਣੇ ਜਿਹੜਾ ਓਰੀਜਨਲ ਹੁੰਦਾ ਹੈ ਉਹਦੀ ਫੋਟੋ ਸਟੇਟ ਜਾਂ ਉਹਦੀ ਕੀ ਕਾਪੀ ਇੱਕ ਕਰਵਾ ਕੇ ਜ਼ਰੂਰ ਰੱਖ ਲਿਆ ਕਰੋ ਲਾਇਸੈਂਸ ਦੀ, ਕਿਉਂਕਿ ਕਈ ਵਾਰੀ ਚਲੋ ਇਹ ਹੈ ਕਿ ਚਲੋ ਆਪਾਂ ਇੱਥੇ ਤਾਂ ਇਹਨਾਂ ਨੂੰ ਤਾਂ ਪਤਾ ਹੀ ਹੈ ਕਿ ਚੇਂਜ ਹੋਇਆ ਆ, ਜਦੋਂ ਆਪਾਂ ਇੰਡੀਆ ਜਾਂਦੇ ਹਾਂ ਤਾਂ ਉਹ ਜਦੋਂ ਕਿਤੇ ਸਾਨੂੰ ਜਿੱਦਾਂ ਕਿ ਆਪਾਂ ਨੂੰ ਪੁਲਿਸ ਪਾਲਸ ਵਾਲੇ ਜਿੱਦਾਂ ਡੱਕਦੇ ਆ, ਉਹ ਨਹੀਂ ਮੰਨਦੇ ਹੈਗੇ, ਉਹ ਕਹਿੰਦੇ ਕਿ ਨਹੀਂ ਹੈ ਹਨਾ। ਅਤੇ ਤੁਸੀਂ ਆਪਣਾ ਉਹਨਾਂ ਨੂੰ ਕਾਪੀ ਦਿਖਾ ਸਕਦੇ ਹਾਂ ਕਿ ਅਸੀਂ ਚੇਂਜ ਕਰਵਾਇਆ ਹੋਇਆ ਵੈ, ਅਤੇ ਆਹ ਸਾਡਾ ਨੰਬਰ ਆ, ਕਿਉਂਕਿ ਬਕਾਇਦਾ ਆਪਣਾ ਜਿਹੜਾ ਕਿ ਆਪਣੇ ਜਿਹੜਾ ਕਿ ਪਾਉਦਾ ਲਾਇਸੈਂਸ ਦਾ ਇੰਡੀਆ ਦੇ ਲਾਇਸੈਂਸ ਦਾ ਨੰਬਰ ਚੜਿਆ ਹੁੰਦਾ ਇੱਥੇ ਦੇ ਲਾਇਸੈਂਸ 'ਤੇ। ਅਤੇ ਬਹੁਤ ਜ਼ਿਆਦਾ ਇਹ ਨਹੀਂ ਹੈਗਾ ਕਿ ਬਾਕੀ ਕੰਟਰੀਆਂ ਨਾਲੋਂ ਕਿ ਕੋਈ ਆਹ ਟੈਸਟ ਕਰੋ, ਇਹ ਕਰੋ, ਵੋ ਕਰੋ, ਕੋਈ ਪੰਗਾ ਨਹੀਂ ਹੈਗਾ। ਆਪਣਾ ਬਹੁਤ ਈਜ਼ੀਲੀ ਜਿਹੜਾ ਵੈ ਕਿ ਚੇਂਜ ਹੋ ਜਾਂਦਾ ਵੈ। ਅਤੇ ਬਾਕੀ ਚਲੋ ਜੀ ਨੈਕਸਟ ਵੀਡੀਓ 'ਚ ਮਿਲਦੇ ਹਾਂ, ਅਤੇ ਲਾਈਕ ਅਤੇ ਸ਼ੇਅਰ ਅਤੇ ਕਮੈਂਟ ਅਤੇ ਸਬਸਕ੍ਰਾਈਬ ਜ਼ਰੂਰ ਕਰਿਓ। ਬਾਕੀ ਜੇ ਕੋਈ ਮੇਰੇ ਕੋਲ ਕੋਈ ਗਲਤੀ